वाहेगुरु जी का खालसा, वाहेगुरु जी की फतेह। सतगुरु जी की महान कृपा, महान बख्शिश, मालक की दया। ये अमृत वेले सत्संग दिया घड़िया पातशाह ने अपने बख्शिश के खाते दे विचों सत्संगत दिया ने सानू ठीक चार बजते पे ने। लिंक तुहाडे कोल पहुंच गया होना है, भावें कोई लिंक दे विचों क्लिक करके यूट्यूब ते पहुंच जाए, भावें डायरेक्ट कोई यूट्यूब ते जा रहा है, भावें सात संगत ऐप दे राही जिहड़ी साडी ऐप है उहदे विच वी लाइव दा ऑप्शन दिता गया है। जिहदे कोल मान लो कदे अगर नहीं पहुंचिया ना लिंक नहीं पहुंचिया ते तुसी ऐप चों जाके सात संगत लाइव ते क्लिक कर सकते हो। अगर नहीं किते ते फिर पातशाह दी कृपा दे नाल सारा दिन जिहड़ा अमृत वेले दा हुण दीवान होएगा सिमरन साधना ये सारा दिन चलदी रहेगी कल सवेरे तक। कल सवेरे फिर सात संगत मतलब अगली सिमरन साधना शुरू हो जाएगी। 24 घंटे उत्थे पई रहिंदी है अपना सिमरन साधना लाइव दे विच ते गुरु दी कृपा दे नाल सात संगत एक पौड़ी अगे चढ़ो। जन नानक धूड़ मंगे तिस गुर सिख की जो आप जपै अवरै नाम जपावै। तुहाडे चरणां च बेनती है जोड़न दे उपराले करिया करो, जोड़न वर्गा पुन नहीं जरूर उपराले करिया करो। आओ हुण मूल मंत्र दा जाप सतगुरु जी दी कृपा दे नाल करिए। बहुत वड्डी इबादत है सात संगत वाहेगुरु जी दी अमूल मंत्र, बहुत वड्डी सिफत सलाह सिफतां ने वाहेगुरु जी दियां ए मूल मंत्र, बड़ियां वड्डियां सिफतां मूल मंत्र। और मेरे साहिब कहिंदे जिसनूं बख्शे सिफत सलाह नानक पातशाही पातशाह पातशाहां दा पातशाह। आओ सारे कृपा करियो जी मूल मंत्र सारे। एक ओंकार करता पूरक निर्वैर अजुनी सभं पाद सच है भी सच नानक एक ओंकार करता पूरक निर्वैर अजुनी सेवन जप आद सच है भी सच नानक एक ओंकार करता पूरक मेरे वैर अजूनी सेवन जप आद सच है भी सच नानक एक ओंकार करता पूरक मेरे वैर अजूनी सेवन आद सच है भी सच नानक एक ओंकार करता पूरक मेरे वैर
अजूनी सवम गप आदि सच है भी सच नानक करता पूरख मेरे अजूनी सवन जब आदि सच है भी सच नानक एक ओंकार करता पूरख मेरे अजूनी सवन जब आदि सच है भी सच नानक एक ओंकार करता पूरख मेरे अजूनी सवन जब आदि सच है भी सच नानक होसी भी सच एक ओंकार करता हम पूरख मेरे अजूनी सवन जब आदि सच है भी सच नानक एक ओंकार करता पूरख मेरे अजूनी सवन जब आदि सच है भी सच नानक एक ओंकार करता पूरख मेरे अजूनी सवन जब आदि सच है भी सच नानक एक ओंकार करता पूरख मेरे अजूनी सवन जब आदि सच है भी सच नानक एक ओंकार करता पूरख मेरे अजूनी सवन जब आदि सच है भी सच नानक एक ओंकार करता पूरख मेरे अजूनी सवन जब आदि सच है भी सच नानक गोर नानक मेरे मेर करो गोर नानक मेरे मेर करो असी तेरी मेरे नाल करना गुरु नानक गुरु नानक गुरु नानक मेरे मेर करो असी तेरी मेरे नाल करना गुरु नानक मेरे मेर करो
असी तुहाडी मेरे नाल तरना गुरु नानक गुरु नानक गुरु नानक मेरे मेरे करो गुरु नानक मेरे मेरे करो असी तुहाडी मेरे नाल लाइटां बंद कर लो रीढ़ दी हड्डी सीधी नेत्र बंद जिथे बैठे हो लाइटां बंद कर लो जी दरगाही वेला है दरगाही I grew.
बाबा नानक
धन बाबा नानक धन बाबा नानक धन बाबा नानक धन बाबा धन बाबा नानक धन बाबा नानक ओ धन मेरे नानक धन मेरे नानक धन मेरे नानक धन मेरे नानक तेरो नाम जी
नित नित जपिया तेरो नाम जी वाहेगुरु तेरो नाम वाहेगुरु बाबा नित जपिया तेरो नाम जी ओ श्वास श्वास जपिए तेरो नाम जी वाहेगुरु श्वास श्वास जपिए तेरो नाम जी वाहेगुरु श्वास श्वास जपिए तेरो नाम जी वाहेगुरु श्वास श्वास जपिए जपोगे श्वास श्वास वाहिगुरु जी तुहाडे बच्चे तुहानूं जपदे ने जिहड़ा जिथे जिथे बैठा तुहानूं जप रहा है ਸਾਰਿਆਂ ਤੇ ਕਿਰਪਾ ਕਰੋ ਵਾਹਿਗੁਰੂ ਜੀ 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 ਮੇਰੇ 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 ਮੇਰੇ ਵਾਹਿਗੁਰੂ ਜੀ ਮੇਰੇ ਵਾਹਿਗੁਰੂ ਜੀ ਮੇਰੇ ਵਾਹਿਗੁਰੂ ਜੀ ਮੇਰੇ ਹਮ ਉਪਰ ਕਿਰਪਾ ਕਰ ਸਵਾਮੀ ਹਮ ਉਪਰ ਕਿਰਪਾ ਕਰ ਸਵਾਮੀ ਹਮ ਉਪਰ ਕਿਰਪਾ ਕਰ ਸਵਾਮੀ ਹਮ ਉਪਰ ਕਿਰਪਾ ਓ ਹਮ ਉਪਰ ਵਾਹਿਗੁਰੂ ਹਮ ਉਪਰ ਵਾਹਿਗੁਰੂ ਹਮ ਉਪਰ ਕਿਰਪਾ ਕਰ ਸਵਾਮੀ ਹਮ ਉਪਰ ਕਿਰਪਾ ਕਰ ਸਵਾਮੀ ਹਮ ਰੱਖ ਸੰਗਤ ਤੁਮ ਜੋ ਪਿਆਰੀ ਰੱਖ ਸੰਗਤ ਤੁਮ ਜੋ ਪਿਆਰੀ ਰੱਖ ਸੰਗਤ ਤੁਮ ਜੋ ਪਿਆਰੀ ਰੱਖ ਸੰਗਤ ਤੁਮ ਪਿਆਰੀ ਰੱਖ ਸੰਗਤ ਤੁਮ ਜੋ ਪਿਆਰੀ ਰੱਖ ਸੰਗਤ ਤੁਮ ਜੋ ਪਿਆਰੀ ਰੱਖ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਉਹ ਸਵਾਸ ਸਵਾਸ ਜਪੀਏ ਤੇਰੋ ਨਾਮ ਜੀ
श्वास श्वास जपिए तेरु नाम दी वाहिगुरु श्वास श्वास जपिए तेरु नाम दी वाहिगुरु श्वास श्वास जपिए तेरु जपो जपो एक श्वास भी व्यर्था ना जाए। वाहिगुरु जी दे नाम का रंग के वाहिगुरु जी दे खजाने च जमा करा दियो। हर श्वास नु रंग दियो। धन गुरु राम जी धन
गुरु रामदास जी धन गुरु रामदास जी धन गुरु रामदास जी धन गुरु रामदास जी धन गुरु रामदास जी धन गुरु रामदास जी धन गुरु रामदास जी धन गुरु रामदास जी श्री वाहे गुरु साहिब जी सतनाम श्री वाहे गुरु साहिब जी गुरु आहे
हर साह दे विच कमाई करो, कमाई ए वाहिगुरु दे घर दी कमाई है। तैसी वस्त विसाही है, जैसी निभ है नाल, ए जपिया होया निभेगा नाल। सच व्यापार करो व्यापारी, आ जेड़ा तुसी वाहिगुरु कर रहे हो ना, महाराज ने गारंटी ली है। पता की कहते, दरग है निभ है खेत तुम्हारी, पर कदों जदों जपोगे। Group, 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 group
ਵਾਹਿਗੁਰੂ ਜੀ ਮੋਕੋ ਤਾਰ ਲੈ ਰਾਮਾ ਤਾਰ ਲੈ ਮੋਕੋ ਤਾਰ ਲੈ ਰਾਮਾ ਤਾਰ ਲੈ ਮੋਕੋ ਤਾਰ ਲੈ ਜੰਤਰ ਬਿਨ ਜਾਨੋ ਮੈਂ ਜਾਨ ਵਾਹਿਗੁਰੂ ਜੀ ਜੰਤਰ ਬਿਨ ਜਾਨੋ ਬਾਪ ਬੇਟਲਾ ਬਾਂਦੇ ਬਾਪ ਬੇਟਲਾ ਜਾਤ ਨਿਮਕ ਮੈਂ ਨਰ ਤੇ ਜਾਤ ਨਿਮਕ ਸਤਗੁਰ ਬੁੱਧ ਸਿਖਲਾਈ ਸਤਗੁਰ ਬੁੱਧ ਕਰਮਾਂ ਵਾਲਿਓ ਮਾਣ ਕਰੋ ਆਪਣੇ ਸਤਿਗੁਰ ਜੀ ਤੇ ਮਾਣ ਆ ਜਿਹੜਾ ਤੁਸੀਂ ਅੰਮ੍ਰਿਤ ਵੇਲੇ ਬੈਠ ਕੇ ਭਜਨ ਕਰ ਰਹੇ ਹੋ ਬੰਦਗੀ ਕਰ ਰਹੇ ਹੋ ਗੁਰੂ ਗੁਰੂ ਕਰ ਰਹੇ ਹੋ ਇਬਾਦਤ ਕਰ ਰਹੇ ਹੋ ਤੈਸੀ ਵਸਤ ਵਿਸਾਹੀ ਹੈ ਜੈਸੀ ਨਿਭੈ ਨਾਲ ਉਹ ਵਸਤ ਇਕੱਠੀ ਕਰ ਰਹੇ ਹੋ ਸਾਹਿਬ ਨੇ ਇੱਕ ਬਖਸ਼ਿਸ਼ ਹੋਰ ਕਰ ਦਿੱਤੀ ਕਹਿੰਦੇ ਨਰ ਤੇ ਸੁਰ ਹੋਏ ਜੇ ਅੰਮ੍ਰਿਤ ਵੇਲੇ ਬੰਦਗੀ ਕਰਦਾ ਰਹੇਗਾ ਇਹ ਸਤਿਗੁਰ ਬੁੱਧ ਸਿਖਲਾਈ ਸਾਨੂੰ ਬੁੱਧ ਦਿੱਤੀ ਹੈ ਸਤਿਗੁਰ ਜੀ ਤੇ ਸਤਿਗੁਰ ਜੀ ਦੀ ਬੁੱਧ ਨੂੰ ਮੰਨਾਂਗੇ ਸਤਿਗੁਰ ਜੀ ਦੀ ਬੁੱਧ ਕਹਿੰਦੀ ਅੰਮ੍ਰਿਤ ਵੇਲਾ ਕਦੇ ਨਹੀਂ ਖੁੰਝਾਉਣਾ ਸਤਿਗੁਰ ਜੀ ਦੀ ਬੁੱਧ ਕਹਿੰਦੀ ਹੈ ਅੰਮ੍ਰਿਤ ਵੇਲਾ ਜੋ ਮਰਜ਼ੀ ਹੋ ਜਾਏ ਬੰਦਗੀ ਚ ਇਬਾਦਤ ਚ ਬਤੀਤ ਕਰਨਾ
ਤੇ ਜਦੋਂ ਕੋਈ ਸਤਿਗੁਰੂ ਜੀ ਦੀ ਬੁੱਧ ਦੇ ਉੱਪਰ ਚੱਲਦਾ ਤੇ ਸਾਹਿਬ ਕਹਿੰਦੇ ਫਿਰ ਉਹ ਸੁਰ ਤੋਂ ਨਰ ਤੋਂ ਸੁਰ ਬਣ ਜਾਂਦਾ ਨਰ ਅਸੀਂ ਇਨਸਾਨ ਤੇ ਸੁਰ ਦੇਵਤੇ ਆਖ ਸਤਨਾਮ ਦੇਵ ਦੇਵ ਨਰ ਤੇ ਸੁਰ ਹੋਏ ਜਾਤ ਨਿਮਕ ਮੈਂ ਨਰ ਤੇ ਸਤਿਗੁਰ ਬੋਧ ਸਿੱਖ ਲਾਈ ਸਤਿਗੁਰ ਬੋਧ ਸਿੱਖ ਨਰ ਤੇ ਉਪਜ ਸੁਰਗ ਕੋ ਜੀਤੇ ਨਰ ਉਪਜ ਸੁਰਗ ਕੋ ਜੀਤੇ ਸੋ ਅਵਖੈਦ ਮੈਂ ਪਾਈ ਸੋ ਅਵਖੈਦ ਮੈਂ ਪਾਈ ਮੋਕੋ ਤਾਰਲੇ ਰਾਮਾ ਤਾਰਲੇ ਮੋਕੋ ਜਿੱਥੇ ਪਹੁੰਚਣਾ ਇਹ ਤਾਂ ਅਰਦਾਸ ਸਾਡੇ ਵਾਸਤੇ ਨਾਲ ਨਾਲ ਬਾਣੀ ਦੇ ਅਰਥ ਹੁੰਦੇ ਜਾਣ ਤੇ ਪੜ੍ਹਨ ਦੇ ਵਿੱਚ ਬੜਾ ਸਵਾਦ ਆਉਂਦਾ ਹੈ ਆਨੰਦ ਆਉਂਦਾ ਹੈ ਖਿੜ ਜਾਂਦਾ ਹੈ ਮਨ ਜਦੋਂ ਬਾਣੀ ਦੀ ਪੰਕਤੀਆਂ ਪੜ੍ਹੀਏ ਜਿਹੜੀ ਪੰਕਤੀ ਸਮਝ ਲੱਗੀ ਹੋਵੇ ਭਗਤ ਜੀ ਕਹਿੰਦੇ ਨੇ ਜਹਾਂ ਜਹਾਂ ਧੂ ਨਾਰਦ ਟੇਕੇ ਨੈਕ ਟਿਕਾਵੋ ਮੋਹੇ ਜਿਹੜੀ ਅਵਸਥਾ ਤੇ ਧਰੂ ਜੀ ਨਾਰਦ ਜੀ ਇਹ ਭਗਤ ਜਨ ਜਿਹੜੇ ਜਿਸ ਜਿਸ ਅਵਸਥਾ ਤੱਕ ਪਹੁੰਚੇ ਨੇ ਹੁਣ ਧਰੂ ਜੀ 5 ਸਾਲ ਦੀ ਉਮਰ ਓਹੋ 5 ਸਾਲ ਤੇ ਸਾਧ ਸੰਗਤ ਪਾ ਲਿਆ ਸੀ ਵਾਹਿਗੁਰੂ ਜੀ ਨੂੰ ਪਾ ਲਿਆ 5 ਬਰਖ ਕੋ ਅਨਾਥ ਧਰੂ ਪਾਰ ਹਰਸਿਮਰਤ ਅੰਮ੍ਰਿਤ ਅਟਾਰੀ ਤੇ ਨਾਮਦੇਵ ਜੀ ਕਹਿੰਦੇ ਨੇ ਜਿੱਦਾਂ ਆ ਭਗਤ ਜਿਸ ਅਵਸਥਾ ਤੇ ਟਿਕੇ ਨੇ ਪਹੁੰਚੇ ਨੈਣ ਟਿਕਾਵੋ ਮੋਹੇ
अवस्था तक मैनू ले जाओ, वो बख्शिश ओह जी बख्शिश है वाहिगुरु मेरे ते भी कर दियो। किवें कहंदे जहां जहां तू नारे दिते टिकाओ है नेक टिकाओ है तेरे नाम अवलंब बहुत जनियो तेरे निज मत ए नामे की निज मत ए लोक तारिले रामा तारिले मोक तारिले रामा तारिले वाहे गुरु
तुमरी कृपा करे नानक नानक तुमरी कृपा करे नानक जप अप संयम कर्म न कमाया नानक तुमरी कृपा करे नानक तुमरी जप तप संयम कर्म न कमाया जप तप संयम कर्म न सेवा साथ न जानिया हरि राया कौ नानक हम नीच कर्म शर्म परे की राखो शर्मा शर्म परे वाहिगुरु नानक तुमरी कृपा करे नानक तुमरी ना मेरा कोई जप ना तप ना कोई संयम जप तप संयम धर्म ना कमाया ना कोई मैं धर्म ना मेरे को कोई सेवा ना कोई गुण साधन वाला सेवा साध साल की सेवा भी नहीं की किसी महापुरख की किसी रंगे गुरु सेवा साध ना जाने हर लाया ओ मालिक मेरा बढ़ेगा की कख नहीं मेरे पल्ले जिदी मैं दुहाई दिया ओ गरीब निवाज सचे पाशा दुहाई यही है जे कौटा आया कौटे नु तारता जे भूमिया आया भूमिया नु तारता जे वली आया वली नु तारता जे नूर शाह जादूगरनी आई उनु तारता सज्जन ठग नु तारता एडे एडे वड्डे पापियां नु तारता गरीब निवाज मैं भी वड्डा पापी लाइन च लगा तेरी कृपा मैनू तारेगी और मेनू कोई नहीं तार सकता वाहिगुरु नानक तुमरी कृपा करे नानक तुमरी कृपा करे नानक तुमरी कृपा करे नानक वाहिगुरु है गुरु वाहिगुरु आहे गुरु जेता समुंद्र सागर नीर परेया जेता समुंद्र सागर नीर परेया तेते अवगुण हमारे तेते अवगुण हमारे वाहिगुरु तेते दया करो किछ मेहर उपावो दया ओ डुबदे पत्थर तारे डुबदे पत्थर तारे डुबदे मैं भी डुबदा पत्थर वाहिगुरु तार लो मुकता Oh,
राम तारे मोको लोभ लहर अतनी जरबाजे लोभ लहर अतनी जरबाजे काया डूबे केसवा काया डूबे केसवा संसार समुंदे तार गोविंदे संसार समुंदे तार गोविंदे तार ले बाप बीठला तार ले बाप बीठला तार ले बाप बीठला तार ले बाप बीठला मुख तार ले रामा तार ले मुख तार ले जितना प्यारा शब्द है उतना गंभीर शब्द भी है गंभीर समझना पड़ेगा तारले की कोई नदी है जिथों तारले कोई समुंदर जिथों तारले गुरु किवें तारदे गुर तार तारण हारिया गुरु तारण हारने किवें तारदे किवें तारदे ਜਿਵੇਂ ਨਦੀ ਦੇ ਵਿੱਚੋਂ ਪਾਰ ਲੰਘਣ ਵਾਸਤੇ ਤੈਰੀ ਦੀ ਲੋੜ ਹੈ ਤਾਰੀ ਦੀ ਸਵਿਮਿੰਗ ਹੁਣ ਮੈਨੂੰ ਸਵਿਮਿੰਗ ਆਉਂਦੀ ਨਹੀਂ ਔਰ ਇੱਕੋ ਇੱਕ ਜ਼ਰੀਆ ਹੈ ਉਸ ਨਦੀ ਨੂੰ ਪਾਰ ਕਰਨ ਦਾ ਕੋਈ ਬੇੜੀ ਨਹੀਂ ਕੋਈ ਤੁਲਹਾ ਨਹੀਂ ਕੁਛ ਨਹੀਂ ਇੱਕੋ ਇੱਕ ਜ਼ਰੀਆ ਹੈ ਓਨਲੀ ਸਵਿਮਿੰਗ ਤਾਰੀ ਹੁਣ ਮੈਂ ਪਾਰ ਕਿਵੇਂ ਲੰਘਾਂ पार ओही लंघेगा जिन्हों तारी आंदी होगी आखो साधना सिंपल फंडा सिंपल फार्मूला है कि जिन्हों तारी आंदी होगी जिन्हों स्विमिंग आंदी होगी वो नदी पार कर जाएगा बस
गुरतार तारण हारिया। गुरु तारण हार ने असी भव सागर तो पार किवें तरांगे, जदों गुरु की गाइडेंस थले तुरांगे, गुरु की गाइडेंस थले सासन ते, गुरु दसणगे इदां इदां हथ मार, इदां पैर मार, इदां अगे वध, अगे वधी जा वधी जा वधी जा, भव जल सागर पार लंघ जाएगा। एक थां ते कहिंदे ने हर कीरत तर तारी, हर कीरत तर तारी, दो चीजां दसियां, एक हरी कीर्ति दसी है, जिवें एक बंदा कहिंदा ना हथ मारना, ਉਹ ਕਹਿੰਦੇ ਨਾਲ ਪੈਰ ਵੀ ਹਿਲਾਣੇ ਨਹੀਂ, ਹੁਣ ਪੈਰ ਹਿਲਾਵੇ ਨਾ ਹੱਥ ਹੀ ਮਾਰੀ ਜਾਵੇ ਉੱਥੇ ਰਹਿ ਜਾਏ, ਤੇ ਪੈਰ ਹੀ ਮਾਰੀ ਜਾਵੇ ਤੇ ਹੱਥ ਹਿਲਾਵੇ ਨਾ ਉੱਥੇ ਰਹਿ ਜਾਏ ਉੱਥੇ ਡੁੱਬ ਜਾਏਗਾ। ਮਹਾਰਾਜ ਕਹਿੰਦੇ ਦੋ ਚੀਜ਼, ਇੱਕ ਹਰ ਕੀਰਤ ਤਰ ਤਾਰੀ, ਇੱਕ ਤਾਂ ਆ ਹੋ ਗਈ, ਇੱਕ ਗੁਰੂ ਦਾ ਬਚਨ, ਗੁਰ ਕਾ ਬਚਨ ਬਸੈ ਜੀ ਨਾਲੇ ਜਲ ਨਹੀਂ ਡੋਬੇ, ਤਰਸਕਰ ਨਹੀਂ ਲੈਣਾ ਭਾਏ ਨਾ ਸਾਕੇ। ਹੁਣ ਥੋੜਾ ਜਿਹਾ ਸਮਝਣਾ, ਥੋੜਾ ਜਿਹਾ ਅਸੀਂ ਕਹਿੰਦੇ ਹਾਂ ਜੀ ਭੂਮੀਏ ਨੂੰ ਤਾਰ ਦਿੱਤਾ, ਕੋਡੇ ਨੂੰ ਤਾਰ ਦਿੱਤਾ, ਸੱਜਣ ਠੱਗ ਨੂੰ ਤਾਰ ਦਿੱਤਾ। ਹੁਣ ਜਦੋਂ ਸੱਜਣ ਠੱਗ ਨੂੰ ਗੁਰੂ ਮਿਲੇ, ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਮਿਲੇ, ਉਦੋਂ ਸੱਜਣ ਠੱਗ ਹੀ ਸੀ, ਦੋ ਹੱਥਾਂ ਦੋ ਪੈਰ ਵਾਲਾ, ਦੋ ਅੱਖਾਂ ਵਾਲਾ, ਇੱਕ ਨੱਕ ਵਾਲਾ, ਮੂੰਹ ਵਾਲਾ, ਉਹੀ ਸੱਜਣ। ਤੇ ਜਦੋਂ ਗੁਰੂ ਨਾਨਕ ਸਾਹਿਬ ਨੇ ਤਾਰਿਆ ਉਦੋਂ ਵੀ ਦੋ ਹੱਥ ਸਨ, ਦੋ ਪੈਰ ਸਨ, ਦੋ ਅੱਖਾਂ ਸਨ, ਸਰੀਰ ਤਾਂ ਉਹੀ ਸੀ, ਕਿਵੇਂ ਤਾਰਿਆ? ਕਿਵੇਂ ਸੱਸ ਨੇ ਸੋਚ ਬਦਲ ਦਿੱਤੀ, ਮਤ ਬਦਲ ਦਿੱਤੀ, ਮਤ ਵਿੱਚ ਰਤਨ ਪਾ ਦਿੱਤਾ, ਮਤ ਵਿੱਚ ਰਤਨ ਜਵਾਹਰ ਮਾਣਕ ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਮਤ ਵਿੱਚ, ਮਤ ਵਿੱਚ ਰਤਨ ਜਵਾਹਰ ਮਾਣਕ ਇਹ ਸਾਰੀਆਂ ਕੀਮਤੀ ਚੀਜ਼ਾਂ, ਮਤਲਬ ਇੰਨਾ ਕੀਮਤੀ ਹੋ ਜਾਂਦੀ ਹੈ ਉਹ ਮਤ ਕਿਹੜੀ, ਜੇ ਇੱਕ ਗੁਰ ਕੀ ਸਿੱਖ ਸੁਣੇ, ਜਿਹੜੀ ਮਤ ਗੁਰੂ ਦੀ ਸਿੱਖਿਆ ਸੁਣ ਲੈਂਦੀ ਹੈ ਉਹ ਤਰ ਜਾਂਦੀ ਹੈ। ਕੋਡੇ ਰਾਕਸ਼ਸ ਨੇ ਮੰਨ ਲਈ, ਸਤਿਗੁਰੂ ਜੀ ਦੀ ਮੰਨ ਲਈ, ਤਰ ਗਿਆ, ਤਰ ਗਿਆ। ਭੂਮੀਏ ਚੋਰ ਨੇ ਮੰਨ ਲਈ, ਤਰ ਗਿਆ। ਸੱਜਣ ਠੱਗ ਨੇ ਮੰਨ ਲਈ, ਤਰ ਗਿਆ। ਬਸ ਜਿਸ ਦਿਨ ਅਸੀਂ ਵੀ ਮੰਨ ਲਾਂਗੇ ਸਤਿਗੁਰੂ ਜੀ ਦੀ, ਫਿਰ ਅਸੀਂ ਵੀ ਤਰ ਜਾਵਾਂਗੇ। ਆਖੋ ਸਤਨਾਮ, ਸਤ ਸਤ ਤਰ ਜਾਵਾਂਗੇ। ਇੱਕ ਸਤਿਗੁਰ ਜੀ ਦੇ ਬਚਨ ਕਮਾਈ ਚੱਲੀਏ, ਤੇ ਇੱਕ ਸਤਿਗੁਰ ਜੀ ਵੱਲੋਂ ਦਿੱਤੀ ਇਹ ਹਰ ਕੀਰਤ ਤਰ ਤਾਰੀ ਇਬਾਦਤ ਜਿਹੜੀ ਹੈ ਇਹ ਨਾਲ ਨਾਲ ਕਰੀ ਚੱਲੀਏ, ਕਰੀ ਚੱਲੀਏ। ਹਰ ਕੀਰਤ ਤਰ ਤਾਰੀ ਮਾਨੋ ਹੱਥ ਮਾਰਨਾ ਤੇ ਗੁਰੂ ਦੇ ਬਚਨ ਕਮਾਣੇ, ਜਿਹੜਾ ਜਿਹੜਾ ਮਤਲਬ ਜੀਵਨ ਜਿਉਣ ਦਾ ਢੰਗ ਗੁਰੂ ਦੱਸਦੇ ਨੇ, ਜਿਵੇਂ ਜਿਵੇਂ ਜੀਵਨ ਸਵਾਰਨ ਦਾ ਨਿਖਾਰਨ ਦਾ ਢੰਗ ਦੱਸਦੇ ਨੇ, ਇਹ ਮਾਨੋ ਪੈਰ ਹਿਲਾਣੇ ਨੇ, ਹੱਥ ਵੀ ਹਿੱਲੇ ਪੈਰ ਵੀ ਹਿੱਲੇ, ਮਹਾਰਾਜ ਮਾਲਕ ਕਹਿੰਦੇ ਬਸ ਤਰ ਜਾਏਗਾ। ਆਖੋ ਸਾਧਨਾ, ਇੰਨਾ ਜਿਹਾ ਨੁਕਤਾ। ਹੁਣ ਜਦੋਂ ਆਪਾਂ ਬੇਨਤੀ ਕਰ ਰਹੇ ਨਾ ਮੋਕੋ ਤਾਰ ਲੈ ਰਾਮਾ ਤਾਰ ਲੈ, ਹੇ ਸੱਚੇ ਪਾਤਸ਼ਾਹ ਮੇਰੀ ਬੁੱਧੀ ਬਾਣੀ ਨਹੀਂ ਪੜਦੀ, ਮੇਰੀ ਬੁੱਧੀ ਆਲਸੀ ਹੈ, ਮੇਰਾ ਮਨ ਆਲਸੀ ਹੈ, ਨਹੀਂ ਜਪਦਾ ਪਾਤਸ਼ਾਹ ਇਹਨੂੰ ਜਪਣ ਦਾ ਬਲ ਦਿਓ। ਹੇ ਵਾਹਿਗੁਰੂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਮੇਰੇ ਕੋਲ, ਇਹਨੂੰ ਬਲ ਦਿਓ ਇਸ ਮਨ ਨੂੰ। ਜਿਵੇਂ ਜਿਵੇਂ ਬਚਨ ਕਮਾਈ ਜਾਵਾਂਗੇ ਕਰੀ ਜਾਵਾਂਗੇ, ਸਤਿਗੁਰ ਮਿਹਰ ਕਰਨ ਦਇਆ ਕਰਨ ਸਾਸੰਗ, ਇਹ ਸਿਮਰਨ ਸਾਧਨਾ ਸਾਡੇ ਜੀਵਨ ਦਾ ਅੰਗ ਬਣ ਜਾਏ। ਅਰਦਾਸ ਕਰੋ ਅੰਗ ਬਣ ਜਾਏ ਕਿ ਆਹ ਮੇਰਾ ਅੰਗ, ਇਹ ਹੱਥ ਮੇਰਾ ਅੰਗ ਹੈ, ਇਸ ਤੋਂ ਬਿਨਾਂ ਮੈਂ ਰਹਿ ਸਕਦਾ ਨਹੀਂ, ਰਹਿ ਸਕਦਾ ਕੋਈ ਵੀ ਨਹੀਂ ਚਾਹੇਗਾ ਕਿ ਅੰਗ ਮੇਰਾ ਮੇਰੇ ਤੋਂ ਦੂਰ ਹੋ ਰਹੇ। ਲੱਤ ਮੇਰੀ ਅੰਗ ਹੈ, ਕੋਈ ਚਾਹੇਗਾ ਇਹ ਅੰਗ ਮੇਰੇ ਤੋਂ ਦੂਰ ਹੋਵੇ? ਨਹੀਂ। ਉਹ ਸਿੱਖਾ ਨਿਤਨੇਮ ਤੇਰਾ ਅੰਗ ਹੈ, ਅੰਮ੍ਰਿਤ ਵੇਲਾ ਤੇਰਾ ਅੰਗ ਹੈ, ਇਹਨੂੰ ਕਿਉਂ ਦੂਰ ਕਰ ਦਿੰਦਾ, ਇਹਨੂੰ ਕਿਉਂ ਦੂਰ ਕਰ ਦਿੰਦਾ?
नहीं। अंग नूं संग रख पार लंघ जाए। ਜਿਵੇਂ ਆਪਾਂ ਆ ਸਰੀਰ ਦੇ ਅੰਗ ਨਾਲ ਰੱਖੇ ਹੋਏ ਨੇ ਨਾ, ਤੇ ਕੋਈ ਵੀ ਨਹੀਂ ਚਾਹੁੰਦਾ ਮੇਰਾ ਅੰਗ ਮੇਰੇ ਤੋਂ ਦੂਰ ਹੋਵੇ, ਕੱਟਿਆ ਜਾਵੇ। ਇਦਾਂ ਹੀ ਗੁਰਮੁਖ ਪਿਆਰੇ ਰੰਗ ਰਤੜੀਆਂ ਰੂਹਾਂ ਕਦੇ ਵੀ ਨਹੀਂ ਚਾਹੁੰਦੀਆਂ ਅੰਮ੍ਰਿਤ ਵੇਲਾ ਮੇਰੇ ਤੋਂ ਕੱਟਿਆ ਜਾਵੇ, ਅੰਮ੍ਰਿਤ ਵੇਲੇ ਦਾ ਅੰਗ ਮੇਰੇ ਤੋਂ ਕੱਟਿਆ ਜਾਵੇ, ਮੇਰੇ ਤੋਂ ਦੂਰ ਹੋਵੇ। ਔਰ ਇੱਕ ਬੇਨਤੀ ਮੈਂ ਹੋਰ ਕਰਦਾ, ਕਈਆਂ ਨੇ ਹੁਣ ਰੁਟੀਨ ਹੀ ਬਣਾ ਲਈ ਹੈ ਸਾਧ ਸੰਗਤ ਕਿ ਚਲੋ ਸਵੇਰੇ ਨਹੀਂ ਉੱਠੇ ਤੇ ਦਿਨ ਵੇਲੇ ਤਾਂ ਨੈੱਟ 'ਚ ਪਿਆ ਹੋਇਆ, ਯੂਟਿਊਬ 'ਚ ਪਿਆ, ਸੁਣ ਲਾ। ਜੇ ਸੁਣਨਾ ਹੀ ਹੈ ਤੇ ਬੜਾ ਕੁਝ ਨੈੱਟ ਦੇ ਉੱਪਰ ਪਿਆ ਹੋਇਆ, ਬੜੇ ਮਹਾਂਪੁਰਖਾਂ ਦੀ ਟੇਪਾਂ ਪਈਆਂ, ਬਹੁਤ ਕੀਰਤਨ ਪਿਆ, ਆਪਾਂ ਉਹ ਵੀ ਸੁਣ ਸਕਦੇ ਹਾਂ। ਗੱਲ ਤਾਂ ਹੈ ਇਹ ਵੇਲਾ ਸੰਭਾਲਣ ਦੀ, ਗਲਤ ਹੈ ਇਹ ਆ ਵੇਲਾ ਸੰਭਾਲਿਆ ਜਾਵੇ। ਜਿਹੜਾ ਬੰਦਾ ਇਹ ਸੋਚਦਾ ਹੈ ਨਾ ਕਿ ਕੋਈ ਨੀ ਚੱਲ ਨਹੀਂ ਉੱਠਣ ਹੋਇਆ ਦਿਨ ਵੇਲੇ ਸੁਣ ਲਾਂਗੇ, ਗਲਤ ਸੋਚ ਹੈ। ਠੀਕ ਹੈ ਨਹੀਂ ਉੱਠਿਆ ਗਿਆ, ਸੁਣ ਲਿਆ, ਮੁਬਾਰਕ ਹੈ, ਸ਼ੁਕਰ ਹੈ। ਘੰਟਾ ਡੇਢ ਘੰਟਾ ਤੁਸੀਂ ਬੈਠੇ, ਦਿਨ ਵੇਲੇ ਵੀ ਬੈਠੇ, ਨਾਮ ਜਪਿਆ, ਸ਼ੁਕਰ ਹੈ। ਪਰ ਇਹ ਸਿਮਰਨ ਸਾਧਨਾ ਅੰਮ੍ਰਿਤ ਵੇਲੇ ਲਈ ਸੀ, ਅੰਮ੍ਰਿਤ ਵੇਲੇ ਜਾਗ ਕੇ ਰਸ ਲੈਂਦੇ। ਔਰ ਮੈਂ ਲਿਖ ਕੇ ਦੇਣ ਲਈ ਤਿਆਰ ਹਾਂ, ਲਿਖ ਕੇ ਦੇਣ ਲਈ ਤਿਆਰ ਹਾਂ ਸਾਧ। ਜੋ ਰਸ ਤੁਹਾਨੂੰ ਇਸ ਵੇਲੇ ਆਏਗਾ ਨਾ, ਜੋ ਆਨੰਦ ਤੁਹਾਨੂੰ ਇਸ ਵੇਲੇ ਆਏਗਾ, ਤੁਸੀਂ ਇਹੀ ਪ੍ਰੋਗਰਾਮ ਇਹੀ ਹੁਣ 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 ਅੱਜ ਕਿੰਨਾ ਆਨੰਦ ਸੀ ਮੈਨੂੰ ਨਹੀਂ ਪਤਾ, ਤੁਹਾਨੂੰ ਆਨੰਦ ਆਏਗਾ। ਦਾਸ ਨੂੰ ਤਾਂ ਬਹੁਤ ਮਾਲਕ ਨੇ ਬੜੀ ਦਇਆ ਕੀਤੀ, ਬੜਾ ਆਨੰਦ ਬਣਿਆ ਜੀ, ਬਹੁਤ ਆਨੰਦ ਬਣਿਆ। ਹੁਣ ਹੁਣ ਇਹੀ ਤੁਸੀਂ ਦਿਨ ਚੜ੍ਹੇ ਤੇ 10, 11, 12, 1, 2 ਵਜੇ ਦੁਪਹਿਰੇ ਇਹ ਪ੍ਰੋਗਰਾਮ ਵੇਖਿਓ ਔਰ ਐਨਾਲਾਈਜ਼ ਕਰਿਓ ਕਿਤਨਾ ਆਨੰਦ ਤੁਹਾਨੂੰ ਦੁਪਹਿਰੇ ਆਇਆ। ਇਹੋ ਜਿਹਾ ਆਨੰਦ ਬਣੇਗਾ ਹੀ ਨਹੀਂ, ਕਿਉਂਕਿ ਮਨ ਕੀ ਮੱਤੀ ਖਿੰਡੀਆਂ, ਉਦੋਂ ਮਨ ਦੀਆਂ ਮੱਤੀਆਂ ਖਿੰਡੀਆਂ ਹੁੰਦੀਆਂ। ਆਹ ਕੰਮ ਹੈ, ਆਹ ਕੰਮ ਹੈ, ਉਹ ਕੰਮ ਹੈ, ਆਹ ਕੰਮ ਹੈ, ਭਾਵੇਂ ਸਾਰੇ ਕੰਮ ਸਮੇਟ ਕੇ ਤੁਸੀਂ ਬੈਠੇ ਹੋਵੋ ਫਿਰ ਵੀ ਦਿਮਾਗ ਚੱਲਦਾ ਹੁੰਦਾ ਹੈ, ਸਵੇਰੇ ਟਕਾ ਚ ਹੁੰਦਾ ਹੈ। ਇਹ ਸਿਮਰਨ ਸਾਧਨਾ ਅੰਮ੍ਰਿਤ ਵੇਲੇ ਲਈ ਹੈ। ਆ ਹੱਥ ਬਣ ਬੇਨਤੀ ਹੈ, ਆਪਣੇ ਮਨ ਚ ਜਨੂੰਨ ਪੈਦਾ ਕਰੋ, ਸ਼ੌਕ ਪੈਦਾ ਕਰੋ, ਦੀਵਾਨਗੀ ਪੈਦਾ ਕਰੋ, ਪਾਗਲਪਨ ਪੈਦਾ ਕਰੋ ਕਿ ਹੋ ਰਹਿ ਨਾ ਸਕਾਂ। ਆ ਲਫ਼ਜ਼ ਮੈਂ ਖੁੱਲੇ ਪੱਧਰ ਤੇ ਮੈਂ ਬੋਲੇ, ਪਾਗਲਪਨ ਪੈਦਾ ਕਰੋ, ਦੀਵਾਨਗੀ ਪੈਦਾ ਕਰੋ, ਦੀਵਾਨਗੀ, ਕਿਉਂਕਿ ਬਿਨਾਂ ਦੀਵਾਨਗੀ ਤੋਂ ਸਾਧ ਸੰਗਤ ਦੀਵਾਨਾ ਹੋਇਆ ਹੀ ਨਹੀਂ ਜਾ ਸਕਦਾ, ਬਿਨਾਂ ਪਾਗਲ ਬਣਿਆ ਗੁਰੂ ਦੇ ਨੇੜੇ ਹੋਇਆ ਹੀ ਨਹੀਂ ਜਾ ਸਕਦਾ। ਪਾਤਸ਼ਾਹ ਕਹਿੰਦੇ ਭਇਆ ਦੀਵਾਨਾ ਸ਼ਾਖਾ ਨਾਨਕ ਬੌਰਾਨਾ, ਬੌਰਾਨਾ ਕਹਿੰਦੇ ਪਾਗਲ ਨੂੰ, ਭਇਆ ਦੀਵਾਨਾ ਸ਼ਾਖਾ ਨਾਨਕ ਬੌਰ, ਉਹ ਨਾਨਕ ਜੀ ਕਹਿੰਦੇ ਨੇ ਨਾਨਕ ਸ਼ਾਹ ਦਾ ਬੁਰਾਨਾ ਬਣ ਗਿਆ, ਸ਼ਾਹ ਲਈ ਪਾਗਲ ਬਣ ਗਿਆ, ਸ਼ਾਹ ਦੇ ਲਈ ਹੀ ਹੋ ਗਿਆ ਕੋ ਸਤਨਾਮ। ਕਰਮਾਂ ਵਾਲੇ ਆ ਹੱਥ ਬਣ ਬੇਨਤੀ ਹੈ, ਇੱਕ ਤਾਂ ਇਹਨੂੰ ਜੀਵਨ ਦਾ ਅੰਗ ਬਣਾ ਦਿਓ, ਅੰਮ੍ਰਿਤ ਵੇਲੇ ਜਨੂੰਨ ਜਨੂੰਨ ਹੋਏਗਾ, ਪਾਗਲਪਨ ਹੋਏਗਾ ਨਾ ਤੇ ਸੌਣ ਨਹੀਂ ਹੋਏਗਾ। ਤੁਸੀਂ ਕਹਿੰਦੇ ਉੱਠਣ ਨਹੀਂ ਹੋਇਆ, ਮੈਂ ਕਹੂੰਗਾ ਸੌਣ ਨਹੀਂ ਹੋਏਗਾ। ਸੱਚਾਈ ਜੇ ਤੁਹਾਨੂੰ ਸੌਣ ਨਹੀਂ ਹੋਏਗਾ, ਮੇਰਾ ਵੇਲਾ ਨਿਕਲ ਨਾ ਜਾਏ, ਮੇਰਾ ਵੇਲਾ ਨਿਕਲ ਨਾ ਜਾਏ, ਮੇਰਾ ਵੇਲਾ ਨਿਕਲ। ਬਸ ਕੁਛ ਦਿਨ ਵਾਸਤੇ ਅਭਿਆਸ ਕਰ ਲਓ, ਫਿਰ ਆਪਣੇ ਆਪ ਫਿਰ ਚੱਲ ਸੋ ਚੱਲ ਹੀ ਰਹਿੰਦਾ। ਗੁਰੂ ਕਿਰਪਾ ਕਰਨ, ਗੁਰੂ ਨਦਰ ਕਰਨ, ਸਾਧ ਸੰਗਤ ਮਾਲਕ ਦੀ ਬਹੁਤ ਕਿਰਪਾ। ਬਸ ਇੱਦਾਂ ਸਾਨੂੰ ਜੋੜੀ ਰੱਖਣ, ਇਹ ਸਿਮਰਨ ਸਾਧਨਾ ਦਾ ਪਰਿਵਾਰ ਹੋਰ ਵਧੇ, ਹੋਰ ਵਧੇ।